ਐਸੇ ਵਿੱਚੋਂ ਦੀ ਤੁਕਾਂ ਵਿੱਚੋਂ ਦੀ ਆਪਾਂ ਕਰ ਚੁੱਕੇ ਹਾਂ ਮਿੱਠਤ ਨੀਵੀਂ ਨਾਨਕਾ ਮਾਂਜੀ ਤੇ ਜਗਜੀਤ ਠੀਕ ਹੈ ਤੁਕਾਂ ਨਾਲ ਰਿਲੇਟਡ ਓਕੇ ਸੋ ਤੁਹਾਨੂੰ ਤਿੰਨ ਤਰ੍ਹਾਂ ਦੇ ਐਸੇ ਆ ਸਕਦੇ ਨੇ ਬੋਰਡ ਦੇ ਵਿੱਚ ਤੁਕਾਂ ਨਾਲ ਰਿਲੇਟਡ ਆਣਗੇ ਉਹਦੇ ਵਿੱਚ ਨੁਕਤੇ ਦਿੱਤੇ ਜਾਣਗੇ ਸੈਕਿੰਡ ਹੋਏਗਾ ਕਿ ਵਿਚਾਰਾਂ ਨਾਲ ਸੰਬੰਧਿਤ ਆਮ ਵਿਚਾਰ ਜਿਸ ਤਰ੍ਹਾਂ ਕੋਈ ਸਮੱਸਿਆ ਹੋ ਗਈ ਠੀਕ ਹੈ ਉਹਦੇ ਨਾਲ ਰਿਲੇਟਡ ਜਾਂ ਇੱਕ ਥਰਡ ਆ ਸਕਦਾ ਹੈ ਕਿ ਕੋਈ ਵੀ ਪਰਸਨੈਲਿਟੀ ਹੈ ਜਿਸ ਤਰ੍ਹਾਂ ਸ਼ਹੀਦ ਭਗਤ ਸਿੰਘ ਹੈ ਮਹਾਤਮਾ ਗਾਂਧੀ ਹੈ ਠੀਕ ਹੈ ਉਹਨਾਂ ਦੇ ਬਾਰੇ ਵਿੱਚ ਆ ਸਕਦਾ ਹੈ ਸੋ ਤਿੰਨ ਤਰ੍ਹਾਂ ਦੇ ਐਸੇ ਆਣੇ ਨੇ ਠੀਕ ਜਿੱਥੇ ਤੁਹਾਡੀ ਕਮਾਂਡ ਹੋਏਗੀ ਜਿਸ ਐਸੇ ਤੇ ਕਮਾਂਡ ਹੋਏਗੀ ਉਹ ਤੁਸੀਂ ਉੱਥੇ ਲਿਖਣਾ ਹੈ ਠੀਕ ਹੈ ਬਟ ਆਪਾਂ ਕਲਾਸ ਵਿੱਚ ਸਾਰੇ ਹੀ ਕਰਨੇ ਨੇ ਓਕੇ ਸੋ ਕੌਣ ਦੱਸੇਗਾ ਕਿ ਇਸ ਐਸੇ ਦਾ ਜਾਂ ਤੁਕ ਦਾ ਕੀ ਮਤਲਬ ਹੈ ਨਾਨਕ ਦੁਖਿਆ ਸਭ ਸੰਸਾਰ ਓਬਵੀਅਸਲੀ ਗੁਰੂ ਨਾਨਕ ਦੇਵ ਜੀ ਦੀ ਲਿਖੀ ਹੋਈ ਹੈ ਕੌਣ ਬੋਲੇਗਾ ਥੋੜਾ ਜਿਹਾ ਹਿੰਟ ਲਾਈਕ ਕਿ ਇਸ ਐਸੇ ਦੇ ਵਿੱਚ ਹੈ ਕੀ ਹੈ ਨੋ ਪਹਿਲਾਂ ਓਕੇ ਮੈਂ ਸਟਾਰਟ ਕਰਦੀ ਹਾਂ ਫਿਰ ਤੁਸੀਂ ਬੋਲੋਗੇ ਠੀਕ ਹੈ ਨਾਨਕ ਦੁਖਿਆ ਸਭ ਸੰਸਾਰ ਦੇ ਵਿੱਚ ਹੈ ਕਿ ਜਿੰਨੇ ਵੀ ਇਨਸਾਨ ਨੇ ਇਸ ਦੁਨੀਆ ਦੇ ਵਿੱਚ ਚਾਹੇ ਉਹ ਅਮੀਰ ਨੇ ਚਾਹੇ ਉਹ ਗਰੀਬ ਨੇ ਉਹ ਸਾਰੇ ਦੁਖੀ ਹਨ ਕਿਸੇ ਨਾ ਕਿਸੇ ਕਰਕੇ ਤਾਂ ਦੁਖੀ ਹਨ ਗਰੀਬ ਕਾਹਦੇ ਕਰਕੇ ਦੁਖੀ ਹੈ ਉਹਨੂੰ ਫੈਸਿਲਿਟੀਜ਼ ਨਹੀਂ ਮਿਲਦੀਆਂ ਠੀਕ ਹੈ ਉਹਦੀ ਲੋੜਾਂ ਨਹੀਂ ਪੂਰੀਆਂ ਹੁੰਦੀਆਂ ਉਹਨੂੰ ਹਰ ਆਏ ਦਿਨ ਕੋਈ ਨਾ ਕੋਈ ਪਰੇਸ਼ਾਨੀ ਰਹਿੰਦੀ ਹੈ ਅਮੀਰ ਕੋਈ ਦੁਖੀ ਹੈ ਅਮੀਰ ਇਸ ਲਈ ਦੁਖੀ ਹੈ ਕਿਉਂਕਿ ਉਹਨੂੰ ਵੱਧ ਤੋਂ ਵੱਧ ਪੈਸਾ ਕਮਾਉਣ ਦੀ ਜਿੱਦਾਂ ਉਹਨੇ ਪੈਸਾ ਕਮਾ ਲਿਆ ਉਹਨੂੰ ਲੱਗੇਗਾ ਕਿ ਕੱਲ ਨੂੰ ਮੈਂ ਹੋਰ ਜ਼ਿਆਦਾ ਪੈਸੇ ਕਮਾਉਣੇ ਨੇ ਠੀਕ ਹੈ ਉਹਨੂੰ ਹੋਰ ਜ਼ਿਆਦਾ ਪੈਸਾ ਕਮਾਉਣ ਦੀ ਹੋੜ ਲੱਗੀ ਰਹੇਗੀ ਹੋਰ ਜ਼ਿਆਦਾ ਪੈਸਾ ਕਮਾਉਣ ਦੇ ਵਿੱਚ ਲੱਗਾ ਰਹੇਗਾ ਸਿਰਫ ਪੈਸਾ ਕਮਾ ਲਿਆ ਉਹਨੂੰ ਸੇਵ ਕਿੱਦਾਂ ਕਰਨਾ ਹੈ ਉਹਦੀ ਦੇਖਭਾਲ ਕਿੱਦਾਂ ਕਰਨੀ ਹੈ ਉਹਨੂੰ ਉਸ ਚੀਜ਼ ਦੀ ਟੈਨਸ਼ਨ ਹੈ ਠੀਕ ਹੈ ਸੋ ਹਰ ਇੱਕ ਨੂੰ ਟੈਨਸ਼ਨ ਹੈ ਛੋਟੇ ਤੋਂ ਲੈ ਕੇ ਵੱਡੇ ਤੱਕ ਠੀਕ ਹੈ ਹੁਣ ਚਾਹੇ ਤੁਸੀਂ ਨਹੀਂ ਕਮਾਉਂਦੇ ਪਏ ਠੀਕ ਹੈ ਪਰ ਤੁਹਾਡੇ ਤੇ ਤੁਹਾਡੀ ਸਟੱਡੀ ਦਾ ਭਾਰ ਹੈ ਕਿ ਤੁਸੀਂ ਆਪਣੇ ਨੰਬਰ ਕਿੱਦਾਂ ਵੱਧ ਲੈਣੇ ਨੇ ਠੀਕ ਹੈ ਕਿ ਹੋਰ ਆਪਾਂ ਕਿੱਦਾਂ ਇੰਪਰੂਵ ਕਰ ਸਕਦੇ ਹਾਂ ਪਰਸੈਂਟੇਜ ਨੂੰ ਆਪਾਂ ਹੋਰ ਇਨਕਰੀਜ਼ ਕਿੱਦਾਂ ਕਰ ਸਕਦੇ ਹਾਂ ਸੋ ਹਰ ਕਿਸੇ ਦੀ ਕੋਈ ਨਾ ਕੋਈ ਟੈਨਸ਼ਨ ਜ਼ਰੂਰ ਹੈ ਇਸ ਲਈ ਕਿਹਾ ਜਾਂਦਾ ਹੈ ਨਾਨਕ ਦੁਖਿਆ ਸਭ ਸੰਸਾਰ ਕੇ ਸੰਸਾਰ ਵਿੱਚ ਜਿੰਨੇ ਵੀ ਪ੍ਰਾਣੀ ਹਨ ਸਾਰੇ ਦੁਖੀ ਹਨ ਠੀਕ ਹੈ ਸੋ ਪਹਿਲਾਂ ਆਏਗਾ ਇਹਦੇ ਵਿੱਚ ਜਾਣ ਪਛਾਣ ਜਾਂ ਭੂਮਿਕਾ ਜਾਣ ਪਛਾਣ ਜਾਂ ਭੂਮਿਕਾ ਠੀਕ ਹੈ ਸੋ ਅਗਰ ਤੁਹਾਨੂੰ ਯਾਦ ਹੋਏ ਤਾਂ ਮੈਂ ਤੁਹਾਨੂੰ ਲਿਖਵਾਇਆ ਸੀ ਮਿੱਠਤ ਨੀਵੀਂ ਨਾਨਕਾ ਠੀਕ ਹੈ ਉਹਦੀ ਤੁਹਾਨੂੰ ਭੂਮਿਕਾ ਲਿਖਵਾਈ ਸੀ ਉਹ ਭੂਮਿਕਾ ਆਲਮੋਸਟ ਤੁਸੀਂ ਲਿਖ ਸਕਦੇ ਹੋ ਇਹਦੇ ਵਿੱਚ ਵੀ ਜਾਣ ਪਛਾਣ ਵਿੱਚ ਵੀ ਠੀਕ ਹੈ ਕਿ ਜਿਹੜਾ ਮਨੁੱਖ ਹੈ ਉਹ ਕੀ ਆਇਆ ਹੈ ਧਰਤੀ ਤੇ ਚੰਗੇ ਕਰਮ ਕਰਨ ਲਈ ਆਇਆ ਹੈ ਠੀਕ ਹੈ ਮਨੁੱਖ ਨੂੰ ਜਿਹੜਾ ਜੀਵਨ ਹੈ ਉਹ ਚੰਗੇ ਕੰਮ ਕਰਨ ਲਈ ਮਿਲਿਆ ਹੋਇਆ ਹੈ ਸੋ ਮਨੁੱਖ ਇਸ ਕੁਦਰਤ ਦੀ ਸਭ ਤੋਂ ਅਨਮੋਲ ਦਾਤ ਹੈ ਪਰਮਾਤਮਾ ਦਾ ਸਿਰਜਿਆ ਹੋਇਆ ਸਭ ਤੋਂ ਅਨੋਖਾ ਅਨੋਖੀ ਦਾਤ ਕਹਿ ਲਓ ਜਾਂ ਅਨੋਖੀ ਕਰਾਮਾਤ ਹੈ ਠੀਕ ਹੈ ਮਨੁੱਖ ਹੀ ਇੱਕ ਏਦਾਂ ਦਾ ਵਿਅਕਤੀ ਹੈ ਜੋ ਕਿ ਹਰ ਇੱਕ ਸੁੱਖ ਸਹੂਲਤ ਪ੍ਰਾਪਤ ਕਰ ਸਕਦਾ ਹੈ ਠੀਕ ਹੈ ਨਾਮ ਸਿਮਰਨ ਕਰਕੇ ਸੁੱਖ ਸਹੂਲਤ ਪ੍ਰਾਪਤ ਕਰ ਸਕਦਾ ਹੈ ਠੀਕ ਸੋ ਇਸ ਲਈ ਮਨੁੱਖ ਨੂੰ ਚੰਗੇ ਕਰਮ ਕਰਨੇ ਚਾਹੀਦੇ ਹਨ ਕਿਸੇ ਦਾ ਵੀ ਮਾੜਾ ਨਹੀਂ ਕਰਨਾ ਚਾਹੀਦਾ ਠੀਕ ਹੈ ਸੋ ਇੱਦਾਂ ਕਰਕੇ ਤੁਸੀਂ ਭੂਮਿਕਾ ਬਣਾ ਸਕਦੇ ਹੋ ਜਾਣ ਪਛਾਣ ਲਿਖ ਸਕਦੇ ਹੋ ਘੱਟੋ ਘੱਟ 5-6 ਲਾਈਨਾਂ ਦੀ ਸੇਮ ਉਹੀ ਵਾਲੀ ਲਿਖ ਸਕਦੇ ਹੋ ਅਗਰ ਥੋੜੀਆਂ ਬਹੁਤੀਆਂ ਲਾਈਨਾਂ ਤੁਸੀਂ ਐਡ ਕਰਨਾ ਚਾਹੋ ਤੇ ਤੁਸੀਂ ਐਡ ਉਹਦੇ ਵਿੱਚ ਕਰ ਸਕਦੇ ਹੋ ਠੀਕ ਹੈ ਸੋ ਸੈਕਿੰਡ ਹੈ ਤੁਕ ਦਾ ਅਰਥ ਕਿ ਇਹ ਜਿਹੜੀ ਸਤਰ ਹੈ ਇਹਦਾ ਅਰਥ ਕੀ ਹੈ ਇਹ ਤੁਕ ਕਿਹਨੇ ਉਚਾਰੀ ਹੋਈ ਹੈ ਗੁਰੂ ਨਾਨਕ ਦੇਵ ਜੀ ਨੇ ਉਚਾਰੀ ਹੋਈ ਹੈ ਠੀਕ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਉਚਾਰੀ ਹੋਈ ਹੈ ਪਰ ਇਹਦੇ ਵਿੱਚ ਇਹ ਨਹੀਂ ਦੱਸਿਆ ਹੋਇਆ ਕਿ ਇਹ ਕਿਹੜੀ ਬਾਣੀ ਵਿੱਚੋਂ ਲਈ ਗਈ ਹੈ ਠੀਕ ਹੈ ਸੋ ਇਸ ਤੁਕ ਦਾ ਭਾਵ ਹੈ ਕਿ ਜਿੰਨੇ ਵੀ ਪ੍ਰਾਣੀ ਹਨ ਸੰਸਾਰ ਦੇ ਵਿੱਚ ਉਹ ਸਾਰੇ ਦੁਖੀ ਹਨ ਤੇ ਇਹ ਇੱਕ ਕੌੜੀ ਸੱਚਾਈ ਹੈ ਠੀਕ ਹੈ ਜਿਸ ਨੂੰ ਆਪਾਂ ਸਵੀਕਾਰ ਕਰਨਾ ਹੀ ਕਰਨਾ ਹੈ ਜਿੰਨੇ ਵੀ ਪ੍ਰਾਣੀ ਹਨ ਇਸ ਸੰਸਾਰ ਦੇ ਉਹ ਸਾਰੇ ਦੁੱਖਾਂ ਵਿੱਚ ਘਿਰੇ ਹੋਏ ਹਨ ਕਿਸੇ ਨੂੰ ਕੋਈ ਦੁੱਖ ਹੈ ਤਾਂ ਕਿਸੇ ਨੂੰ ਕੋਈ ਦੁੱਖ ਹੈ ਠੀਕ ਹੈ ਹਰ ਕੋਈ ਸਮਝਦਾ ਹੈ ਕਿ ਮੇਰਾ ਹੀ ਦੁੱਖ ਵੱਡਾ ਹੈ ਠੀਕ ਹੈ ਹਰ ਕਿਸੇ ਨੂੰ ਲੱਗਦਾ ਹੈ ਮੇਰਾ ਦੁੱਖ ਵੱਡਾ ਹੈ ਹੁਣ ਕੋਈ ਹਸਪੀਟਲ ਵਿੱਚ ਮੰਨ ਲਓ ਐਡਮਿਟ ਹੋਇਆ ਪਿਆ ਠੀਕ ਹੈ ਤੇ ਅਸੀਂ ਉਹਦੀ ਖਬਰ ਲੈਣ ਜਾਂਦੇ ਹਾਂ ਅਸੀਂ ਪੇਸ਼ੈਂਟ ਦਾ ਹਾਲ ਚਾਲ ਪੁੱਛਦੇ ਹਾਂ ਪੁੱਛਣ ਤੋਂ ਬਾਅਦ ਵਿੱਚ ਇੱਕ ਦੋ ਮਿੰਟਾਂ ਚ ਆਪਾਂ ਉਹਦਾ ਹਾਲ ਚਾਲ ਪੁੱਛ ਲਿਆ
ਬਾਅਦ ਵਿੱਚ ਤੁਸੀਂ ਦੇਖਿਆ ਹੋਏਗਾ ਅਸੀਂ ਆਪਣੇ ਹੀ ਦੁੱਖ ਲੈ ਕੇ ਬਹਿ ਜਾਂਦੇ ਹਾਂ। ਹਾਂ ਮੈਨੂੰ ਵੀ ਇਦਾਂ ਦੀ ਪਰੇਸ਼ਾਨੀ ਸੀ, ਜਾਂ ਮੇਰੇ ਰਿਸ਼ਤੇਦਾਰ ਨੂੰ ਵੀ ਇਦਾਂ ਦੀ ਪਰੇਸ਼ਾਨੀ ਸੀ, ਬਹੁਤ ਪੈਸਾ ਖਰਚ ਹੋਇਆ, ਯੂ ਨੋ ਇਦਾਂ ਕਰ ਕਰਕੇ ਮਤਲਬ ਕਾਫੀ। ਉਹਨੂੰ ਤਾਂ ਅਸੀਂ ਕੀ ਇੱਕ ਸਿੰਪਥੀ ਦੇਣੀ, ਇੱਕ ਅਸੀਂ ਉਹਨੂੰ ਹੌਸਲਾ ਕੇ ਦੇਣਾ, ਅਸੀਂ ਆਪਣੇ ਹੀ ਦੁੱਖ ਨੂੰ ਸੁਣਾਉਣ ਲੱਗ ਪੈਂਦੇ ਹਾਂ। ਮਤਲਬ ਕਿ ਸਾਨੂੰ ਆਪਾਂ ਇਦਾਂ ਪ੍ਰਟੈਂਡ ਕਰਦੇ ਹਾਂ ਕਿ ਜਿਸ ਤਰ੍ਹਾਂ ਸਾਡੇ ਹੀ ਦੁੱਖ ਵੱਡੇ ਨੇ, ਲੋਕਾਂ ਦਾ ਤਾਂ ਕੋਈ ਦੁੱਖ ਹੀ ਨਹੀਂ ਹੈ। ਠੀਕ ਹੈ, ਸੋ ਹਰ ਕਿਸੇ ਨੂੰ ਆਪਣੀ ਪਰੇਸ਼ਾਨੀ ਸਭ ਤੋਂ ਵੱਧ ਲੱਗਦੀ ਹੈ। ਠੀਕ, ਜਦੋਂ ਕੋਈ ਬਹੁਤਾ ਦੁਖੀ ਹੋਵੇ ਅਤੇ ਉਹ ਹੌਸਲਾ ਨਾ ਧਾਰ ਰਿਹਾ ਹੋਵੇ ਤਾਂ ਉਸਨੂੰ ਹੌਸਲਾ ਦੇਣ ਲਈ ਆਪਾਂ ਇਹ ਵਾਲੀ ਤੁੱਕ ਉਚਾਰਦੇ ਹਾਂ। ਮੰਨ ਲਓ ਕੋਈ ਜਦੋਂ ਕੋਈ ਬਹੁਤ ਜ਼ਿਆਦਾ ਪ੍ਰੋਬਲਮ ਵਿੱਚ ਹੋਵੇ, ਸਮੱਸਿਆ ਉਹਨੂੰ ਪਰੇਸ਼ਾਨ ਕਰ ਰਹੀ ਹੋਵੇ, ਤਾਂ ਫਿਰ ਅਸੀਂ ਕਹਿ ਰਹਿੰਦੇ ਹਾਂ ਕੋਈ ਗੱਲ ਨਹੀਂ, ਇਹ ਤਾਂ ਸਭ ਨਾਲ ਹੀ ਹੁੰਦਾ ਹੈ, ਨਾਨਕ ਦੁਖੀਆ ਸਭ ਸੰਸਾਰ। ਠੀਕ ਹੈ, ਤੁਸੀਂ ਇਹੀ ਵਾਲੀ ਤੁੱਕ ਜਿਹੜੀ ਹੈ ਉਹਨੂੰ ਇਹਦੇ ਵਿੱਚ ਲੈ ਕੇ ਆ ਸਕਦੇ ਹੋ ਐਜ਼ ਅ ਕੋਟੇਸ਼ਨ। ਠੀਕ ਹੈ, ਸੋ ਸੈਕਿੰਡ ਹੈਡਿੰਗ ਹੈ ਸੰਸਾਰ ਵਿੱਚ ਸਾਰੇ ਦੁਖੀ ਹਨ। ਠੀਕ, ਸੰਸਾਰ ਵਿੱਚ ਕੋਈ ਵੀ ਮਨੁੱਖ ਏਦਾਂ ਦਾ ਨਹੀਂ ਹੈਗਾ ਕਿ ਜਿਸ ਨੂੰ ਦੁੱਖ ਨਾ ਆਉਂਦੇ ਹੋਣ। ਸਾਨੂੰ ਸਭ ਨੂੰ ਲੱਗਦਾ ਹੈ ਕਿ ਸਾਨੂੰ ਹੀ ਦੁੱਖ ਹੈ, ਅਗਲੇ ਨੂੰ ਕੋਈ ਦੁੱਖ ਨਹੀਂ ਹੈ। ਠੀਕ ਹੈ, ਹੁਣ ਆਪਾਂ ਕਈ ਵਾਰੀ ਘਰ 'ਚ ਵੀ ਹੁੰਦੇ ਹਾਂ ਜਾਂ ਆਪਾਂ ਕੋਈ ਪ੍ਰੋਬਲਮ 'ਚ ਘਿਰੇ ਹੋਏ ਹੁੰਦੇ ਹਾਂ, ਸਾਨੂੰ ਲੱਗਦਾ ਹੈ ਕਿ ਇਹ ਸਾਡਾ ਹੀ ਦੁੱਖ ਹੈਗਾ ਆ, ਬਾਕੀ ਤਾਂ ਬੜੇ ਆਰਾਮ ਨਾਲ ਜ਼ਿੰਦਗੀ ਜੀ ਰਹੇ ਨੇ। ਪਰ ਇੱਦਾਂ ਨਹੀਂ ਹੁੰਦਾ, ਹਰ ਕਿਸੇ ਦਾ ਕੋਈ ਨਾ ਕੋਈ ਦੁੱਖ ਹੈ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਮੀਰਾਂ ਦਾ ਆਪਣਾ ਦੁੱਖ ਹੈ, ਗਰੀਬਾਂ ਦਾ ਆਪਣਾ ਦੁੱਖ ਹੈ। ਠੀਕ ਹੈ, ਜਿਵੇਂ ਇਹਨਾਂ ਨੂੰ ਤਾਂ ਕੋਈ ਦੁੱਖ ਨਹੀਂ, ਪਰ ਇਹ ਸੋਚ ਗਲਤ ਸਾਬਿਤ ਹੁੰਦੀ ਹੈ, ਕਿਉਂਕਿ ਪੈਸੇ ਦੇ ਨਾਲ ਚਾਹੇ ਆਪਾਂ ਹਰ ਇੱਕ ਫੈਸਿਲਿਟੀ ਖਰੀਦ ਸਕਦੇ ਹਾਂ। ਹੁਣ ਕੋਈ ਰਿਚ ਪਰਸਨ ਹੈ, ਉਹਦੇ ਕੋਲ ਜਿੰਨਾ ਮਰਜ਼ੀ ਪੈਸਾ ਹੈ, ਆਪਾਂ ਵੈਸੇ ਕਹਿ ਦਿੰਦੇ ਹਾਂ ਕਿ ਪੈਸੇ ਦੇ ਨਾਲ ਆਪਾਂ ਹਰ ਇੱਕ ਫੈਸਿਲਿਟੀ, ਹਰ ਇੱਕ ਸੁੱਖ ਸਹੂਲਤ ਖਰੀਦ ਸਕਦੇ ਹਾਂ। ਨਹੀਂ, ਕਥਨ ਜਿਹੜਾ ਹੈ ਉਹ ਗਲਤ ਹੈ। ਨੋ, ਆਪਾਂ ਪੈਸੇ ਨਾਲ ਨੋ ਡਾਊਟ ਦੁਨਿਆਵੀ ਸੁੱਖ ਪ੍ਰਾਪਤ ਕਰ ਸਕਦੇ ਹਾਂ, ਪਰ ਜਿਹੜਾ ਸਾਡਾ ਆਤਮਿਕ ਸ਼ਾਂਤੀ ਹੈ, ਸਾਡੇ ਮਨ ਦੀ ਤਸੱਲੀ ਹੈ, ਅਸੀਂ ਉਹਨੂੰ ਨਹੀਂ ਖਰੀਦ ਸਕਦੇ। ਖੁਸ਼ੀ ਖਰੀਦੀ ਨਹੀਂ ਜਾ ਸਕਦੀ, ਸੱਚੀ ਖੁਸ਼ੀ। ਬਨਾਵਟੀ ਖੁਸ਼ੀ ਤਾਂ ਤੁਸੀਂ ਜਿੱਥੋਂ ਮਰਜ਼ੀ ਖਰੀਦ ਲਿਆਓ, ਠੀਕ ਹੈ, ਪਰ ਸੱਚੀ ਖੁਸ਼ੀ ਹਮੇਸ਼ਾ ਪੈਸੇ ਦੇ ਨਾਲ ਨਹੀਂ ਖਰੀਦੀ ਜਾਂਦੀ। ਠੀਕ ਹੈ, ਸੱਚੀ ਖੁਸ਼ੀ ਜਿਹੜੀ ਹੈ ਉਹ ਆਪਣੇ ਆਪ ਹੀ ਆਉਂਦੀ ਹੈ। ਠੀਕ ਹੈ, ਸੋ ਅੱਗੇ ਦੇਖੋ ਇੱਕ ਗੱਲ ਹੈ, ਵੱਡਿਆਂ ਸਿਰਾਂ ਦੀਆਂ ਪੀੜਾਂ ਵੱਡੀਆਂ। ਠੀਕ ਹੈ, ਵੱਡਿਆਂ ਸਿਰਾਂ ਦੀਆਂ ਪੀੜਾਂ ਵੱਡੀਆਂ ਪੀੜਾਂ, ਮਤਲਬ ਕਿ ਜਿੰਨੇ ਲੋਕੀ ਅਮੀਰ ਹੁੰਦੇ ਨੇ ਉਨਾ ਹੀ ਉਹਨਾਂ ਦੀਆਂ ਟੈਨਸ਼ਨਾਂ ਵੱਧ ਹੁੰਦੀਆਂ ਨੇ, ਕਿਉਂਕਿ ਉਹਨਾਂ ਨੂੰ ਆਪਣਾ ਪੈਸਾ ਕਮਾਉਣ ਦੇ ਵਿੱਚ ਲੱਗੇ ਰਹਿੰਦੇ ਨੇ, ਹਨਾ। ਉਹ ਹਮੇਸ਼ਾ ਬਿਜ਼ਨਸ ਦੇ ਵਿੱਚ ਹੀ ਖੁੱਬੇ ਰਹਿੰਦੇ ਨੇ, ਉਹਨਾਂ ਕੋਲ ਆਪਣੀ, ਜਿੱਦਾਂ ਆਪਾਂ ਪੜ੍ਹਿਆ ਸੀ ਘਰੋਗੀ ਜੀਵਨ ਤੇ ਬਨਾਵਟੀ ਜੀਵਨ, ਹਨਾ, ਆਪਾਂ ਚੈਪਟਰ ਕੀਤਾ ਸੀ ਇੱਕ ਘਰ ਦਾ ਪਿਆਰ। ਉਹਦੇ ਵਿੱਚ ਕੀ ਸੀਗਾ, ਜਿਹੜੇ ਵੀ ਰਿਚ ਪਰਸਨਸ ਹੁੰਦੇ ਨੇ ਉਹ ਆਪਣੀ ਫੈਮਿਲੀ ਤੋਂ ਦੂਰ ਰਹਿੰਦੇ ਨੇ, ਫੈਮਿਲੀ ਤੋਂ ਦੂਰ ਰਹਿਣ ਕਰਕੇ ਉਹਨਾਂ ਨੂੰ ਘਰ ਦਾ ਪਿਆਰ ਨਹੀਂ ਮਿਲਦਾ, ਤੇ ਫਿਰ ਉਹ ਖਿਜੇ ਹੁੰਦੇ ਨੇ, ਉਹਨਾਂ ਨੂੰ ਆਤਮਿਕ ਸ਼ਾਂਤੀ ਨਹੀਂ ਮਿਲਦੀ। ਤੇ ਜਿਹੜੇ ਝੁੱਗੀਆਂ ਝੌਂਪੜੀਆਂ ਵਿੱਚ ਰਹਿੰਦੇ ਨੇ ਲੋਕੀ, ਉਹਨਾਂ ਨਾਲ ਕਦੀ ਕੰਪੈਰੀਜ਼ਨ ਕਰਕੇ ਦੇਖਿਓ, ਉਹਨਾਂ ਲੋਕਾਂ ਦੀਆਂ ਜਿੰਨੀਆਂ ਇੱਛਾਵਾਂ ਹੁੰਦੀਆਂ ਨਾ, ਉਹ ਇੰਨੀਆਂ ਹੁੰਦੀਆਂ ਨਹੀਂ। ਉਹਨਾਂ ਨੂੰ ਨਹੀਂ ਹੁੰਦਾ ਕਿ ਆਪਾਂ ਵੱਡੇ ਵੱਡੇ ਘਰ ਬਣਾ ਲਈਏ, ਮਹਿਲ ਬਣਾ ਲਈਏ, ਜਾਂ ਆਪਾਂ ਵੱਡੇ ਵੱਡੇ ਮੋਟਰਸਾਈਕਲ ਲੈ ਲਈਏ। ਉਹਨਾਂ ਵਿਚਾਰਿਆਂ ਦੀ ਇੱਕੋ ਹੀ ਹੁੰਦੀ ਹੈ, ਉਹਨਾਂ ਕੋਲ ਬਸ ਇੱਕ ਸਾਈਕਲ ਹੁੰਦਾ ਆ, ਤੇ ਉਹਨਾਂ ਦੀ ਉਹੀ ਲਾਈਫ ਹੁੰਦੀ ਆ। ਠੀਕ ਹੈ, ਉਹ ਉਹੀ ਲਾਈਫ ਵਿੱਚ, ਆਪਣੀ ਲਾਈਫ ਵਿੱਚ ਹੀ ਖੁਸ਼ ਹੁੰਦੇ ਨੇ, ਇਸ ਲਈ ਉਹਨਾਂ ਨੂੰ ਦੁੱਖ ਜਿਹੜਾ ਹੈ ਉਹ ਘੱਟ ਹੁੰਦਾ। ਜ਼ਰੂਰੀ ਨਹੀਂ ਉਹਨਾਂ ਨੂੰ ਵੀ ਦੁੱਖ ਹੈ, ਪਰ ਉਹ ਆਪਣੇ ਦੁੱਖ ਤੇ ਕੰਟਰੋਲ ਕਰਨਾ ਜਾਣਦੇ ਨੇ। ਠੀਕ ਹੈ, ਸੋ ਇਹਦੇ ਵਿੱਚ ਤੁਸੀਂ ਲਿਖ ਸਕਦੇ ਹੋ ਵੱਡਿਆਂ ਸਿਰਾਂ ਦੀਆਂ ਵੱਡੀਆਂ ਪੀੜਾਂ। ਠੀਕ ਹੈ, ਅਮੀਰ ਲੋਕਾਂ ਦਾ ਹਵਾਲਾ ਦੇ ਕੇ ਤੁਸੀਂ ਇਹਨੂੰ ਕਹਿ ਸਕਦੇ ਹੋ ਕਿ ਜਿੰਨੇ ਅਮੀਰ ਲੋਕੀ ਹੁੰਦੇ ਨੇ ਉਹਨਾਂ ਦੀਆਂ ਮੁਸ਼ਕਿਲਾਂ ਓਨੀਆਂ ਹੀ ਵੱਧ ਹੁੰਦੀਆਂ ਨੇ। ਚਾਹੇ ਸਾਨੂੰ ਲੱਗਦਾ ਹੈ ਕਿ ਉਹਨਾਂ ਦੀਆਂ ਮੁਸ਼ਕਿਲਾਂ ਇੰਨੀਆਂ ਵੱਧ ਨਹੀਂ ਹਨ, ਪਰ ਉਹਨਾਂ ਦੀਆਂ ਮੁਸ਼ਕਿਲਾਂ ਸਭ ਤੋਂ ਜ਼ਿਆਦਾ ਵੱਧ ਹੁੰਦੀਆਂ ਨੇ। ਠੀਕ ਹੈ, ਫਿਰ ਤੁਸੀਂ ਇਹ ਵਾਲੀ ਲਾਈਨ ਲਿਖ ਸਕਦੇ ਹੋ, ਜਿਹੜਾ ਕੋਈ ਵੀ ਵਿਅਕਤੀ ਹੈ ਉਹ ਚਾਹੇ ਧਨਵਾਨ ਹੈ, ਚਾਹੇ ਉਹਦੇ ਕੋਲ ਬਹੁਤ ਸਾਰਾ ਪੈਸਾ ਹੈ, ਪਰ ਮਾਨਸਿਕ ਦੁੱਖ ਉਹਨੂੰ ਹਮੇਸ਼ਾ ਰਹੇਗਾ। ਠੀਕ ਹੈ, ਅਮੀਰਾਂ ਨੂੰ ਮਾਨਸਿਕ ਦੁੱਖ ਰਹਿੰਦਾ ਹੈ, ਤੇ ਗਰੀਬਾਂ ਨੂੰ ਰਹਿੰਦਾ ਹੈ ਕਿ ਉਹਨਾਂ ਨੇ ਦੁਨਿਆਵੀ ਸੁੱਖ ਜਾਂ ਬਾਕੀ ਆਪਣਾ ਆਤਮਿਕ ਸੁੱਖ ਕਿੱਦਾਂ ਪ੍ਰਾਪਤ ਕਰਨਾ ਹੈ। ਠੀਕ ਹੈ, ਸੋ ਕਈ ਜਿਹੜੇ ਇਹਦੇ ਵਿੱਚ ਬੇਟਾ ਇੱਕ ਕੋਟੇਸ਼ਨ ਆਏਗੀ, ਸੋ ਸਾਨੂੰ ਸਭ ਨੂੰ ਲੱਗਦਾ ਹੈ ਕਿ ਸਾਡਾ ਹੀ ਦੁੱਖ ਵੱਡਾ ਹੈ, ਸਾਰੇ ਸਾਡੇ
तो वड्डा किसी का कोई दुख नहीं है। ठीक है, एदे विच बाबा फरीद जी भी कहिंदे हन, बाबा फरीद जी का भी यही कथन है। फिर एदे विच एक होर लाइन, फरीदा मैं जानिया दुख मुझको, दुख सभाए जग, उच्चे चढ़ के देखिया ते घर करे ही अग। ठीक है, इनू ऐड कर लो ए थर्ड पॉइंट विच। फरीदा मैं जानिया दुख मुझको, दुख सुभाए जग। ऊंचे चढ़ के देखिया ते घर जा रही अग। ठीक है, फरीद जी के कथन अनुसार फरीद जी कहते हैं कि लोग कहते हैं कि मैनू ही सब तो ज्यादा दुख है, पर नहीं, जे मैं उच्चे चढ़ के, जे मैं छत पे चढ़ के देखता हाँ तो घर घर की है, यही अग है, घर घर सारिया नू दुख तकलीफ हैं। ठीक है, इनू सेकंड पॉइंट लिख लियो। देन थर्ड पॉइंट तुम लिख सकते हो, संसार दुखां दा घर है, ये ऐड कर लो। ठीक है, थोड़ी बुक विच नहीं मिलेगी थानू कोटेशन, और सॉरी पॉइंट, संसार दुखां दा घर है। ठीक है, या संसार विच सारे दुखी हैं। ठीक है, सेम सेकेंड पॉइंट के नाल ही मिलती जुलती है। अगर तुसी नहीं अलग पॉइंट बनाना चाहते तो तुसी उनु विच ही सेकेंड पॉइंट के नाल ही मर्ज कर सकते हो कि जड़ा संसार है वह दुखों का कारण है, दुखों का घर है, हर एक परसन नू कोई ना कोई दुख है, ते हर कोई अपने दुख नू ही रोन लग पैंदा है, अपने दुख नू ही वो वड्डा समझता है। ठीक है, सो संसार विच कोई भी व्यक्ति एदां दा नहीं है जिहड़ा कि सुखी होवे। ठीक है, देन फोर्थ उवी दे नाल ही मिलता जुलता है पॉइंट, अमीर गरीब दे दुख सांझे हन। ठीक है, अमीर ते गरीब दे दुख जड़े ने वो सांझे हन। राइट, इहदे विच आपां लिख सकते हाँ कि अमीरां दे ते गरीबां दे जिहड़े दुख हुंदे ने उह सांझे हुंदे ने, कुछ तां अलग हुंदे ने जिस तरह पैसा, ठीक है, सुख सहूलतां उह अमीरां कोल हुंदियां ने, गरीबां दे दुख अपने, पर कुछ दुख सांझे हुंदे ने, उह किहड़े किहड़े हुंदे ने, इस तों बिना संबंधियां ते मित्रां दी मौत, किहड़े किहड़े दुख उहनां दे कॉमन ने, संबंधियां ते मित्रां दी मौत, जदों मौत हुंदी है उदों गरीब नूं भी देखो दुख हुंदा है ते गरीब नूं भी दुख हुंदा है, दुख तां सब नूं सांझा ही है। ठीक है, बीमारी, अमीर नूं भी बीमारी लग सकदी है, गरीब नूं भी बीमारी लग सकदी है, दुर्घटनावां, धन दी चोरी, औलाद दा चंगी ना होणा, बहुत सारे अजिहे दुख हन जिहड़े किसे अमीर या गरीब दा लिहाज नहीं करदे। अजकल बेरोजगारी भी बहुत सारे लोगों लिए दुखों का कारण है। ठीक है, हुण बहुत सारे अमीर परसनस होंगे ने, चलो वो अपने पैसे के दम से कोई ना कोई नौकरी ले लेंगे ने। ठीक है, पर कोई सैक्टर इदा का होंगे है, कोई फील्ड इदा की होंगी है जिथे अमीर ते गरीब नहीं देखा जाता, उथे रिश्वत नहीं चलती, इसलिए ये भी बेरोजगारी भी एक साझा दुख है दोनों पास्यों। होर कि दुख ने, घर में नौ सस्सां की लड़ाई, सहुरे गई धी उपर सहुरिआं दा जबर, पति पत्नी दा आपसी झगड़ा, नौकरी वाली थां उपर झगड़े आदि भी वर्तमान मनुख लई दुख दा कारण हन। सो पैसे तो इलावा ये बहुत सारे दुख हन जिहड़े कि अमीर गरीबां दे सांझे दुख हन, इहनां तुसीं लिख सकदे हो इहदे विच एग्जाम्पल। ठीक है, बेरोजगारी, औलाद दा चंगी ना होणा या औलाद दा ना होणा, काफ़ी इदां दे रिच परसनस ने जिन्हां दे बच्चे जिहड़े ने उह बहुत ज़्यादा ओवर पैम्पर्ड होण दे कारण बिगड़े हुए हुंदे ने। ठीक है, ते काफी इदा दे गरीब लोग हुंदे ने जिन्हां दे बच्चों को पैसा नहीं हुंदा,
ਤੇ ਉਹ ਪੈਸਾ ਕਮਾਉਣ ਦੇ ਲਈ ਗਲਤ ਕੰਮਾਂ ਵਿੱਚ, ਨਸ਼ਿਆਂ ਵਿੱਚ, ਚੋਰੀਆਂ ਵਿੱਚ ਫਸ ਜਾਂਦੇ ਨੇ। ਸੋ ਸਾਰਿਆਂ ਦਾ ਦੁੱਖ ਸਾਂਝਾ ਹੋਇਆ, ਕੋਈ ਅਮੀਰ ਗਰੀਬ ਦਾ ਲਿਹਾਜ਼ ਨਹੀਂ ਹੋਇਆ, ਠੀਕ ਹੈ। ਦੁਰਘਟਨਾਵਾਂ ਹੋ ਗਈਆਂ, ਮੌਤ ਹੋ ਗਈ, ਰਿਸ਼ਤੇਦਾਰਾਂ ਦੀ ਮੌਤ ਹੋ ਗਈ, ਹੋਰ ਘਰਾਂ ਵਿੱਚ ਲੜਾਈਆਂ, ਪਤੀ ਪਤਨੀ ਦਾ ਝਗੜਾ। ਜ਼ਰੂਰੀ ਨਹੀਂ ਕਿ ਅਮੀਰਾਂ ਦੇ ਘਰ ਵਿੱਚ ਲੜਾਈਆਂ ਹੀ ਨਹੀਂ ਹੁੰਦੀਆਂ, ਹੁੰਦੀਆਂ, ਉਹਨਾਂ ਦੇ ਘਰਾਂ ਵਿੱਚ ਸਗੋਂ ਜ਼ਿਆਦਾ ਹੋ ਸਕਦੀਆਂ ਨੇ, ਕਿਉਂਕਿ ਟਾਈਮ ਨਹੀਂ ਦਿੱਤਾ ਜਾਂਦਾ ਇੱਕ ਦੂਸਰੇ ਨੂੰ, ਠੀਕ ਹੈ। ਸੋ ਇਹ ਸਾਰੇ ਦੁੱਖ ਜਿਹੜੇ ਨੇ ਉਹ ਅਮੀਰ ਗਰੀਬ ਦੇ ਸਾਂਝੇ ਦੁੱਖ ਨੇ, ਠੀਕ ਹੈ। ਨੈਕਸਟ ਹੈ ਦੁੱਖਾਂ ਦਾ ਮੂਲ ਕਾਰਨ, ਫਿਫਥ। ਹੁਣ ਦੁੱਖਾਂ ਦਾ ਮੂਲ ਕਾਰਨ ਕੀ ਹੈ, ਕੀ ਹੈ, ਆਪਾਂ ਦੁਖੀ ਕਿਉਂ ਹੁੰਦੇ ਹਾਂ? ਐਨੀਵਨ ਟੈਂਸੀ, ਅਸੀਂ ਦੁਖੀ ਹੁੰਦੇ ਹਾਂ, ਸਾਰੇ ਲੋਕੀ ਦੁਖੀ ਹੁੰਦੇ ਨੇ, ਉਹਦੇ ਪਿੱਛੇ ਕਾਰਨ ਕੀ ਹੁੰਦਾ ਹੈ? ਦੋ ਤਿੰਨ ਰੀਜ਼ਨ ਨੇ ਜਿਹੜੇ ਬਹੁਤ ਕਾਮਨ ਨੇ। ਹੈ ਪਤਾ ਕਿਸੇ ਨੂੰ ਦੁੱਖਾਂ ਦਾ ਮੂਲ ਕਾਰਨ ਕੀ ਹੋ ਸਕਦਾ ਹੈ? ਨੋ, ਠੀਕ ਹੈ। ਸੋ ਦੁੱਖਾਂ ਦਾ ਮੂਲ ਕਾਰਨ ਹੈ ਕਿ ਦੇਖੋ ਆਪਾਂ ਕੀ ਕਹਿੰਦੇ ਹਾਂ ਕਿ ਗੁਰਬਾਣੀ ਦੇ ਵਿੱਚ ਦੱਸਿਆ ਗਿਆ ਹੈ, ਜਿੰਨੇ ਸਾਡੇ ਵਿਕਾਰ ਨੇ, ਸਾਡੇ ਵਿੱਚ ਹਉਮੈ ਹੈ, ਹੰਕਾਰ ਹੈ, ਸਾਡੇ ਵਿੱਚ ਈਰਖਾ ਹੈ, ਠੀਕ ਹੈ, ਇੱਛਾਵਾਂ ਸਾਡੀਆਂ ਜਿੰਨੀਆਂ ਜ਼ਿਆਦਾ ਹਨ, ਇਹ ਸਾਰੀਆਂ ਕੀ ਨੇ? ਦੁੱਖਾਂ ਦਾ ਕਾਰਨ ਹਨ, ਦੁੱਖਾਂ ਦੀ ਜੜ੍ਹ ਹਨ। ਜਿੰਨਾ ਮਨੁੱਖ ਦੀਆਂ ਇੱਛਾਵਾਂ ਵੱਧਦੀਆਂ ਜਾਂਦੀਆਂ ਨੇ, ਫੋਰ ਐਗਜ਼ਾਮਪਲ ਅਗਰ ਕਿਸੇ ਕੋਲ ਇੱਕ ਕਾਰ ਹੈ, ਉਹ ਕਹੇਗਾ ਨਹੀਂ ਮੇਰੇ ਕੋਲ ਦੂਸਰੀ ਕਾਰ ਹੋਣੀ ਚਾਹੀਦੀ ਹੈ, ਮੇਰੇ ਕੋਲ ਉਹ ਵੀ ਕਾਰ ਹੋਣੀ ਚਾਹੀਦੀ ਹੈ, ਵੱਡੀ ਲਗਜ਼ਰੀ ਕਾਰ ਹੋਣੀ ਚਾਹੀਦੀ ਹੈ। ਉਹਦੀਆਂ ਇੱਛਾਵਾਂ ਵਧੀਆਂ, ਦਿਨੋ ਦਿਨ ਵਧਦੀਆਂ ਗਈਆਂ, ਠੀਕ ਹੈ, ਉਹ ਵੀ ਉਹਦਾ ਇੱਕ ਕਾਰਨ ਹੈ ਦੁੱਖਾਂ ਦਾ। ਹੋਮੇ, ਹੋਮੇ ਵੀ ਕੀ ਹੈ? ਇੱਕ ਦੁੱਖਾਂ ਦਾ ਕਾਰਨ ਹੈ, ਠੀਕ ਹੈ। ਸੋ ਉਹਦੀ ਇੱਛਾਵਾਂ ਦੀ ਪੂਰਤੀ ਨਹੀਂ ਹੁੰਦੀ, ਉਹਦੇ ਵਿੱਚ ਹੋਮੇ ਆ ਜਾਂਦੀ ਹੈ, ਹਨਾ। ਕਈ ਵਾਰੀ ਈਗੋਇਸਟਿਕ ਪਰਸਨ ਹੁੰਦਾ, ਉਹ ਵੀ ਦੁੱਖਾਂ ਦਾ ਕਾਰਨ ਹੁੰਦਾ, ਆਪਣੇ ਆਪ ਵਿੱਚ ਉਹ ਆਕੜ ਕਰਦਾ ਰਹਿੰਦਾ ਹੈ, ਕੋਈ ਵੀ ਉਹਦੇ ਨਾਲ ਮਿਲਣਾ ਪਸੰਦ ਨਹੀਂ ਕਰਦਾ, ਇਕੱਲਾ ਰਹਿੰਦਾ ਹੈ। ਇਕੱਲਾ ਰਹਿਣ ਦੇ ਕਾਰਨ ਕੀ ਹੈ? ਉਹਦੇ ਵਿੱਚ ਜਿਹੜਾ ਉਹਦਾ ਮਾਨਸਿਕ ਸੰਤੁਲਨ ਹੁੰਦਾ, ਉਹ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਕੇ ਬਹਿ ਜਾਂਦਾ ਕਿ ਮੇਰੇ ਨਾਲ ਕੋਈ ਵੀ ਮਿਲ ਨਹੀਂ ਰਿਹਾ, ਇਹ ਵੀ ਇੱਕ ਦੁੱਖਾਂ ਦਾ ਕਾਰਨ ਹੈ, ਠੀਕ ਹੈ। ਸੋ ਦੁਖੀ ਉਹੀ ਹੁੰਦਾ ਹੈ, ਦੁਖੀ ਹੁੰਦਾ ਹੈ ਤੇ ਜੇਕਰ ਇਹਨਾਂ ਇੱਛਾਵਾਂ ਦੀ ਪੂਰਤੀ ਹੋ ਜਾਂਦੀ ਹੈ ਤਾਂ ਫਿਰ ਉਹ ਬੰਦਾ ਹੰਕਾਰੀ ਹੋ ਜਾਂਦਾ ਹੈ। ਹੰਕਾਰੀ ਜੇ ਉਹਦੀਆਂ ਹਰ ਇੱਕ ਵਿਸ਼ ਪੂਰੀ ਹੋਣ ਲੱਗੇ ਫਿਰ ਉਹਦੇ ਵਿੱਚ ਈਗੋ ਆਉਣ ਲੱਗ ਪੈਂਦੀ ਹੈ, ਠੀਕ ਹੈ। ਤੇ ਫਿਰ ਇਹ ਜਿਹੜੀ ਹੰਕਾਰ ਹੈ ਇਹ ਮਨੁੱਖ ਨੂੰ ਹੋਰ ਜ਼ਿਆਦਾ ਦੁੱਖਾਂ ਵੱਲ ਧੱਸਦੀ ਰਹਿੰਦੀ ਹੈ, ਧਕੇਲਦੀ ਰਹਿੰਦੀ ਹੈ, ਠੀਕ ਹੈ। ਸੋ ਦੁੱਖਾਂ ਦਾ ਮੂਲ ਕਾਰਨ ਹਉਮੈ, ਹੰਕਾਰ, ਇੱਛਾਵਾਂ ਦੀ ਪੂਰਤੀ, ਲਗਾਤਾਰ ਇੱਛਾਵਾਂ ਦਾ ਵਧਣਾ, ਇਹ ਮੂਲ ਕਾਰਨ ਹਨ, ਠੀਕ ਹੈ। ਸੋ ਸਾਨੂੰ ਆਪਣੀਆਂ ਇੱਛਾਵਾਂ ਨੂੰ ਹਮੇਸ਼ਾ ਸੀਮਿਤ ਰੱਖਣਾ ਚਾਹੀਦਾ ਹੈ ਤੇ ਹੰਕਾਰ ਨਹੀਂ ਕਰਨਾ ਚਾਹੀਦਾ, ਠੀਕ ਹੈ। ਨੈਕਸਟ ਲਿਖੋ ਦੁੱਖ ਸੁੱਖ ਮਨੁੱਖੀ ਜੀਵਨ ਦਾ ਹਿੱਸਾ ਹਨ। ਦੁੱਖ ਸੁੱਖ ਮਨੁੱਖੀ ਜੀਵਨ ਦਾ ਹਿੱਸਾ ਹਨ, ਜਾਂ ਦੁੱਖ ਸੁੱਖ ਮਨੁੱਖੀ ਜੀਵਨ ਦਾ ਅੰਗ ਹਨ ਵੀ ਲਿਖ ਸਕਦੇ ਹੋ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਕੀ ਲਿਖਾਂਗੇ ਕਿ ਜੀਵਨ ਦਾ ਅਸਲੀ ਸੱਚ ਕੀ ਹੈ? ਜੀਵਨ ਦੇ ਦੋ ਪਹਿਲੂ ਹੁੰਦੇ ਨੇ, ਜਿੱਦਾਂ ਸਿੱਕੇ ਦੇ ਦੋ ਪਹਿਲੂ ਨੇ ਨਾ, ਹੈੱਡ ਤੇ ਟੇਲ, ਉਸੇ ਤਰ੍ਹਾਂ ਹੀ ਜੀਵਨ ਦੇ ਦੋ ਪਹਿਲੂ ਨੇ, ਦੁੱਖ ਤੇ ਸੁੱਖ, ਠੀਕ ਹੈ। ਹਰ ਕਿਸੇ ਦੇ ਜੀਵਨ ਵਿੱਚ ਦੁੱਖ ਵੀ ਆਉਂਦਾ ਹੈ ਤੇ ਸੁੱਖ ਵੀ ਆਉਂਦਾ ਹੈ, ਠੀਕ ਹੈ। ਸੋ ਸਾਨੂੰ ਲੱਗਦਾ ਹੈ ਕਿ ਦੁੱਖਾਂ ਦਾ ਜਿਹੜਾ ਟਾਈਮ ਪੀਰੀਅਡ ਹੈ ਉਹ ਬਹੁਤ ਜ਼ਿਆਦਾ ਹੁੰਦਾ ਹੈ, ਸਾਨੂੰ ਇੱਦਾਂ ਲੱਗਦਾ, ਹਨਾ। ਤੇ ਸੁੱਖਾਂ ਦਾ ਜਿਹੜਾ ਟਾਈਮ ਪੀਰੀਅਡ ਹੈ ਬਹੁਤ ਘੱਟ ਹੁੰਦਾ ਹੈ, ਕਿਉਂ? ਕਿਉਂਕਿ ਆਪਾਂ ਕੀ ਕਰਦੇ ਹਾਂ, ਦੁੱਖ ਵਿੱਚ ਸਾਨੂੰ ਹਰ ਟਾਈਮ ਆਪਾਂ ਦੁਖੀ ਰਹਿੰਦੇ ਹਾਂ, ਪਰੇਸ਼ਾਨ ਰਹਿੰਦੇ ਹਾਂ, ਠੀਕ ਹੈ। ਤੇ ਸੁੱਖ ਵਿੱਚ ਆਪਾਂ ਬਹੁਤ ਇੰਜੋਏ ਕਰਦੇ ਹਾਂ ਤੇ ਉਹ ਸਾਨੂੰ ਲੱਗਦਾ ਕਿ ਉਹ ਟਾਈਮ ਫਟਾਫਟ ਨਿਕਲ ਗਿਆ। ਨੈਚੁਰਲੀ ਜਿਹੜੇ ਚੀਜ਼ ਨੂੰ ਆਪਾਂ ਇੰਜੋਏ ਕਰਦੇ ਹਾਂ ਉਹ ਟਾਈਮ ਫਟਾਫਟ ਨਿਕਲਦਾ, ਜਿਹੜੀ ਚੀਜ਼ ਨੂੰ ਅਸੀਂ ਇੰਜੋਏ ਨਹੀਂ ਕਰਦੇ ਉਹ ਟਾਈਮ ਨਹੀਂ ਨਿਕਲਦਾ ਰਹਿੰਦਾ। ਆਪਾਂ ਹਰ ਟਾਈਮ ਡਿੱਗਦੇ ਰਹਿੰਦੇ ਹਾਂ, ਇੰਨਾ ਟਾਈਮ ਹੋ ਗਿਆ, ਇੰਨੇ ਜ਼ਿਆਦਾ ਦੁੱਖ ਨੇ ਮੇਰੇ ਰੱਬਾ, ਇਹ ਖਤਮ ਹੀ ਨਹੀਂ ਹੋਣ ਤੇ ਆ ਰਹੇ, ਠੀਕ ਹੈ। ਸੋ ਇਸ ਲਈ ਮਨੁੱਖ ਨੂੰ, ਜੇ ਮਨੁੱਖ ਦੀ ਜ਼ਿੰਦਗੀ ਵਿੱਚ ਦੁੱਖ ਆ ਵੀ ਜਾਂਦੇ ਹਨ ਤੇ ਉਹਨੂੰ ਘਬਰਾਉਣਾ ਨਹੀਂ ਚਾਹੀਦਾ, ਠੀਕ ਹੈ। ਉਹਨਾਂ ਦਾ ਹੱਸ ਕੇ ਡੱਟ ਕੇ ਉਹਨਾਂ ਦਾ ਸਾਹਮਣਾ ਕਰਨਾ ਚਾਹੀਦਾ ਹੈ, ਘਬਰਾਉਣਾ ਨਹੀਂ ਚਾਹੀਦਾ, ਬਲਕਿ ਦ੍ਰਿੜਤਾ ਸਹਿਤ ਇਹਨਾਂ ਦਾ ਮੁਕਾਬਲਾ ਕਰਨਾ ਚਾਹੀਦਾ ਹੈ। ਦੁੱਖ ਦਾ
ਸੰਤਾਂ ਮਹਾਪੁਰਖਾਂ ਤੇ ਪੀਰਾਂ ਪੈਗੰਬਰਾਂ ਨੂੰ ਵੀ ਆਉਂਦੇ ਨੇ ਹਨਾ, ਦੁੱਖ ਹਰ ਕਿਸੇ ਨੂੰ ਆਉਂਦੇ ਨੇ, ਪਰ ਦੁੱਖਾਂ ਵਿੱਚੋਂ ਨਿਕਲ ਉਹੀ ਸਕਦਾ ਹੈ ਜੋ ਪਰਮਾਤਮਾ ਦਾ ਨਾਮ ਲੈਂਦਾ ਹੈ। ਠੀਕ ਹੈ, ਜਿਸ ਟਾਈਮ ਐਗਜ਼ਾਮਪਲਸ ਨੇ ਇੱਥੇ ਸ਼੍ਰੀ ਰਾਮ ਚੰਦਰ ਜੀ, ਦੇਖੋ ਉਹਨਾਂ ਨੇ 14 ਸਾਲਾਂ ਦਾ ਬਨਵਾਸ ਕੱਟਿਆ, ਕਿੰਨਾ ਵੱਡਾ ਦੁੱਖ, ਆਪਣੇ ਪਿਤਾ ਜੀ ਤੋਂ ਉਹਨਾਂ ਨੂੰ ਅਲੱਗ ਰਹਿਣਾ ਪਿਆ ਹਨਾ 14 ਸਾਲਾਂ ਲਈ। ਫਿਰ ਉਹਨਾਂ ਦੀ ਪਤਨੀ ਮਾਤਾ ਸੀਤਾ ਜੀ ਉਹਨਾਂ ਨੂੰ ਰਾਵਣ ਲੈ ਗਿਆ ਅਗਵਾ ਕਰਕੇ। ਠੀਕ ਹੈ, ਫਿਰ ਉਹਨਾਂ ਨੂੰ ਆਪਣੀ ਪਤਨੀ ਦੇ ਵਿਛੋੜੇ ਦੇ ਦੁੱਖ ਵਿੱਚ ਰਹਿਣਾ ਪਿਆ। ਠੀਕ, ਸੋ ਪਰ ਉਹਨਾਂ ਨੇ ਹਾਰ ਨਹੀਂ ਮੰਨੀ, ਉਹਨਾਂ ਨੇ ਡਟ ਕੇ ਸਾਹਮਣਾ ਕੀਤਾ, ਰਾਵਣ ਦਾ ਸਾਹਮਣਾ ਕੀਤਾ। ਠੀਕ ਹੈ, ਫਿਰ ਜਿੱਤ ਹੋਈ, ਸੱਚਾਈ ਦੀ ਜਿੱਤ ਹੋਈ ਅੰਤ ਵਿੱਚ। ਠੀਕ ਹੈ, ਇਸੇ ਤਰ੍ਹਾਂ ਹੀ ਸਿੱਖਾਂ ਦੇ 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੂੰ ਕਿੰਨੇ ਸਾਰੇ ਦੁੱਖ ਸਨ ਹਨਾ। ਦੇਖੋ ਉਹਨਾਂ ਨੇ ਆਪਣੇ ਜਿੰਨੀ ਵੀ ਫੌਜ ਸੀ ਉਹਨਾਂ ਦੇ 40 ਮੁਕਤੇ ਸਨ, 40 ਉਹਨਾਂ ਦੇ ਜਿਹੜੇ ਨਾਲ ਜਾਂਦੇ ਸਨ। ਠੀਕ ਹੈ, ਜਿਹਨਾਂ ਦੇ ਸ਼ਹੀਦ ਹੋ ਗਏ ਸੀਗੇ ਤਾਂ ਉਹਨਾਂ ਦੇ ਨਾਮ ਤੇ ਹੀ ਮੁਕਤਸਰ ਨਾਮ ਰੱਖਿਆ ਗਿਆ ਸੀ ਸ਼ਹਿਰ ਦਾ। ਠੀਕ ਹੈ, ਉਹਨਾਂ ਨੂੰ ਉਹਨਾਂ ਦੀ ਕੁਰਬਾਨੀ ਹੋਈ। ਫਿਰ ਉਹਨਾਂ ਦੇ 4 ਸਾਹਿਬਜ਼ਾਦੇ ਛੋਟੀ ਉਮਰ ਵਿੱਚ ਹੀ ਉਹਨਾਂ ਨੂੰ ਵਿਛੋੜ ਗਏ। ਠੀਕ ਹੈ, ਉਹਨਾਂ ਦੇ ਉਹਨਾਂ ਨੇ ਧਰਮ ਦੇ ਨਾਂ ਤੇ ਆਪਣੀ ਕੁਰਬਾਨੀ ਦਿੱਤੀ। ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਮਾਤਾ ਜੀ, ਸਰਬੰਸਦਾਨੀ ਨਾਲ ਆਪਾਂ ਕਹਿੰਦੇ ਹਾਂ ਕਿਉਂਕਿ ਉਹਨਾਂ ਨੇ ਸਾਰਾ ਹੀ ਆਪਣਾ ਵੰਸ਼ ਵਾਰ ਦਿੱਤਾ ਸੀ, ਉਹ ਕਿੰਨੇ ਜ਼ਿਆਦਾ ਦੁਖੀ ਸਨ। ਠੀਕ ਹੈ, ਪਰ ਫਿਰ ਵੀ ਉਹਨਾਂ ਨੇ ਹਿੰਮਤ ਨਹੀਂ ਹਾਰੀ। ਠੀਕ ਹੈ, ਉਹਨਾਂ ਨੇ ਹਮੇਸ਼ਾ ਸੱਚ ਦਾ ਸਾਥ ਦਿੱਤਾ। ਠੀਕ ਹੈ, ਹੋਰ ਇਸ ਤਰ੍ਹਾਂ ਜਦੋਂ ਤੁਸੀਂ ਕਾਫੀ ਐਗਜ਼ਾਮਪਲਸ ਦੇਖ ਸਕਦੇ ਹੋ ਕਿ ਕਿੰਨੇ ਸਾਰੇ ਪੀਰ ਪੈਗੰਬਰ ਨੇ ਜਿਹਨਾਂ ਨੂੰ ਹਮੇਸ਼ਾ ਦੁੱਖਾਂ ਦਾ ਸਾਹਮਣਾ ਕਰਨਾ ਪਿਆ, ਪਰ ਉਹਨਾਂ ਨੇ ਹਿੰਮਤ ਨਹੀਂ ਹਾਰੀ, ਸਗੋਂ ਹਮੇਸ਼ਾ ਉਹਨਾਂ ਨੇ ਹਿੰਮਤ ਦੇ ਨਾਲ ਕੰਮ ਕੀਤਾ। ਠੀਕ ਹੈ, ਸੋ ਇਹਦੇ ਵਿੱਚ ਤੁਸੀਂ ਇੱਕ ਕੋਟੇਸ਼ਨ ਲਿਖ ਸਕਦੇ ਹੋ। ਠੀਕ ਹੈ, ਸੰਸਾਰ ਨੂੰ ਦੁੱਖਾਂ ਦਾ ਘਰ ਦੱਸਦਿਆਂ ਸੁੱਖ ਦੀ ਪ੍ਰਾਪਤੀ ਲਈ ਗੁਰੂ ਜੀ ਨੇ ਫਰਮਾਇਆ ਹੈ, ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜਿਸ ਨਾਮ ਆਧਾਰ। ਨਾਨਕ ਦੁਖੀਆ ਸਭ ਸੰਸਾਰ, ਜੋ ਸੁਖੀਆ ਸੋ ਸੁਖੀਆ ਜਿਸ ਨਾਮ ਆਧਾਰ। ਠੀਕ ਹੈ, ਗੁਰੂ ਜੀ ਵੀ ਕਹਿੰਦੇ ਹਨ ਕਿ ਸਾਰਾ ਸੰਸਾਰ ਕੀ ਹੈ, ਦੁੱਖਾਂ ਦਾ ਹੈ, ਦੁੱਖਾਂ ਦਾ ਘਰ ਹੈ, ਪਰ ਜਿਸ ਨੇ ਸੁੱਖ ਦੀ ਪ੍ਰਾਪਤੀ ਕਰ ਲਈ, ਜਿਸ ਨੇ ਸੁੱਖ ਨੂੰ ਕਿੱਦਾਂ ਪ੍ਰਾਪਤ ਕਰ ਲਿਆ, ਰੱਬ ਦਾ ਨਾਮ ਲੈ ਕੇ, ਉਹ ਹਮੇਸ਼ਾ ਪਰਸਨ ਜਿਹੜਾ ਹੈ ਉਹ ਸੁਖੀ ਰਹਿੰਦਾ ਹੈ। ਠੀਕ ਹੈ, ਨੈਕਸਟ ਹੈ ਦੁੱਖ ਦਾਰੂ ਹੈ। ਨੈਕਸਟ 7th ਹੈ ਦੁੱਖ ਦਾਰੂ ਹੈ। ਦਾਰੂ ਕਿਉਂ ਕਹਿੰਦੇ ਆਪਾਂ, ਇਲਾਜ, ਆਪਾਂ ਜਦੋਂ ਬਹੁਤ ਥੱਕ ਸ਼ਬਦ ਕੀਤੇ ਸੀ ਉਹਦੇ ਵਿੱਚ ਦਾਰੂ ਦਾ ਆਪਾਂ ਇਹ ਵੀ ਕੀਤਾ ਸੀ ਇਲਾਜ। ਠੀਕ ਹੈ, ਸੋ ਦੁੱਖ ਦਾਰੂ ਹੈ। ਗੁਰਬਾਣੀ ਵਿੱਚ ਵੀ ਲਿਖਿਆ ਹੋਇਆ ਹੈ ਦੁੱਖ ਦਾਰੂ ਸਭ ਰੋਗ ਪਿਆ। ਠੀਕ ਹੈ, ਕੋਟੇਸ਼ਨ ਲਿਖ ਸਕਦੇ ਹੋ ਦੁੱਖ ਦਾਰੂ ਸਭ ਰੋਗ ਪਿਆ। ਠੀਕ ਹੈ, ਸੋ ਦੇਖੋ 2-3 ਕੋਟੇਸ਼ਨ ਹੋ ਗਈਆਂ, ਇਹਨਾਂ ਨੂੰ ਤੁਸੀਂ ਲਿਖ ਸਕਦੇ ਹੋ, ਰਾਈਟ। ਸੋ ਗੁਰਬਾਣੀ ਵਿੱਚ ਵੀ ਇਹ ਲਿਖਿਆ ਹੋਇਆ ਹੈ, ਇਹਦਾ ਮਤਲਬ ਕੀ ਹੈ ਕਿ ਦੁੱਖ ਜਿਹੜਾ ਹੈ ਉਹ ਸੁੱਖਾਂ ਦਾ ਹੀ ਇੱਕ ਤਰ੍ਹਾਂ ਨਾਲ ਇਲਾਜ ਕਰਦਾ ਹੈ। ਕਿੱਦਾਂ ਇਲਾਜ ਕਰਦਾ ਹੈ? ਸੀ, ਹੁਣ ਸਾਡੇ ਜੀਵਨ ਦੇ ਵਿੱਚ ਦੁੱਖ ਆਉਂਦੇ ਨੇ। ਠੀਕ ਹੈ, ਜੇ ਸਾਡੇ ਜੀਵਨ ਵਿੱਚ ਖੁਸ਼ੀ ਆਉਂਦੀ ਹੈ ਤਾਂ ਹੀ ਸਾਨੂੰ ਗਮੀ ਦਾ ਅਹਿਸਾਸ ਹੁੰਦਾ ਹੈ। ਠੀਕ ਹੈ, ਜੇ ਸਾਡੇ ਜੀਵਨ ਵਿੱਚ ਗਮੀ ਨਾ ਆਵੇ ਤਾਂ ਸਾਨੂੰ ਕਦੇ ਵੀ ਸੁੱਖ ਦਾ ਅਹਿਸਾਸ ਹੀ ਨਹੀਂ ਹੋਵੇਗਾ। ਮੰਨ ਲਓ ਆਪਾਂ ਕਈ ਵਾਰੀ ਕਹਿ ਦਿੰਦੇ ਨਾ, ਕਾਸ਼ ਰੱਬ ਨੇ ਦਿਨ ਬਣਾਏ ਨਾ ਹੁੰਦਾ, ਜਿਨ੍ਹਾਂ ਨੂੰ ਨੀਂਦ ਪਿਆਰੀ ਹੁੰਦੀ ਹੈ, ਹਨਾ। ਆਪਾਂ ਕਹਿ ਦਿੰਦੇ ਹਾਂ ਕਾਸ਼ ਰੱਬ ਨੇ ਦਿਨ ਹੀ ਨਾ ਬਣਾਇਆ ਹੁੰਦਾ, ਰਾਤ ਹੀ ਬਣਾਈ ਹੁੰਦੀ, ਹਨਾ, ਕਿ ਅਸੀਂ ਆਰਾਮ ਨਾਲ ਸੁੱਤੇ ਰਹਿੰਦੇ। ਪਰ ਜੇ ਦਿਨ ਨਾ ਚੜ੍ਹਦਾ ਤੇ ਸਾਨੂੰ ਅਹਿਸਾਸ ਨਹੀਂ ਸੀ ਹੋਣਾ। ਹਰ ਟਾਈਮ ਮਨੁੱਖ ਸੁੱਤਾ ਤਾਂ ਨਹੀਂ ਰਹਿ ਸਕਦਾ ਨਾ, ਆਪਣੇ ਉਹਨੂੰ ਪੇਟ ਨੂੰ ਪਾਲਣ ਦੇ ਲਈ, ਪੇਟ ਨੂੰ ਭਰਨ ਦੇ ਲਈ ਰੋਜ਼ੀ ਰੋਟੀ ਵੀ ਕਮਾਣੀ ਪਏਗੀ। ਇਸੇ ਤਰ੍ਹਾਂ ਹੀ ਜੇ ਮਨੁੱਖ ਦੇ ਜੀਵਨ ਵਿੱਚ ਹਮੇਸ਼ਾ ਸੁੱਖ ਹੀ ਸੁੱਖ ਆਉਂਦੇ ਹੋਣ ਤੇ ਉਹਨੂੰ ਦੁੱਖਾਂ ਦਾ ਕਦੇ ਵੀ ਅਹਿਸਾਸ ਨਹੀਂ ਹੋਵੇਗਾ। ਸੋ ਇਸ ਲਈ ਜਿਹੜਾ ਦੁੱਖ ਹੈ, ਠੀਕ ਹੈ, ਉਹ ਸੁੱਖ ਦਾ ਦਾਰੂ ਹੈ, ਉਹ ਇਲਾਜ ਕਰਦਾ ਹੈ।
ਭਾਵ ਦੁੱਖ ਸਰੀਰ ਲਈ ਇੱਕ ਦਾਰੂ ਦਾ ਕੰਮ ਕਰਦੇ ਹਨ, ਕਿਉਂਕਿ ਦੁੱਖਾਂ ਵਿੱਚ ਘਿਰਿਆ ਵਿਅਕਤੀ ਪ੍ਰਭੂ ਦਾ ਸਿਮਰਨ ਕਰਦਿਆਂ ਸੁੱਖਾਂ ਦੀ ਪ੍ਰਾਪਤੀ ਲਈ ਸੰਘਰਸ਼ ਕਰਦਾ ਹੈ। ਠੀਕ ਹੈ, ਹੁਣ ਮਨੁੱਖ ਜਿਹੜਾ ਹੈ ਉਹ ਪ੍ਰਮਾਤਮਾ ਦੀ ਭਗਤੀ ਕਰਨ ਲਈ ਆਇਆ। ਜੇ ਮੰਨ ਲਓ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣ, ਫਿਰ ਤੁਸੀਂ ਪ੍ਰਮਾਤਮਾ ਦਾ ਕਦੇ ਸ਼ੁਕਰੀਆ ਅਦਾ ਕਰੋਗੇ? ਨਹੀਂ ਕਰੋਗੇ। ਠੀਕ ਹੈ, ਸੋ ਪ੍ਰਮਾਤਮਾ ਦਾ ਸ਼ੁਕਰੀਆ ਅਦਾ ਆਪਾਂ ਕਰਦੇ ਹਾਂ ਜਦੋਂ ਆਪਾਂ ਦੁੱਖ ਵਿੱਚ ਹੁੰਦੇ ਹਾਂ, ਫਿਰ ਆਪਾਂ ਪਹਿਲਾਂ ਪ੍ਰਮਾਤਮਾ ਨੂੰ ਯਾਦ ਕਰਦੇ ਹਾਂ। ਠੀਕ ਹੈ, ਸੁੱਖ ਵੇਲੇ ਸਿਮਰਨ ਹੈ ਨਾ, ਦੁੱਖ ਵੇਲੇ ਅਰਦਾਸ, ਹਰ ਵੇਲੇ ਸਿਮਰਨ, ਇਹ ਵਾਲੀ ਆਪਾਂ ਲਾਈਨ ਲਿਖ ਸਕਦੇ ਹਾਂ। ਠੀਕ ਹੈ, ਸੋ ਜੇ ਸਾਨੂੰ ਦੁੱਖਾਂ ਤੋਂ ਛੁਟਕਾਰਾ ਚਾਹੀਦਾ ਹੈ ਤਾਂ ਫੇਰ ਹੀ ਆਪਾਂ ਪਰਮਾਤਮਾ ਦਾ ਨਾਮ ਸਿਮਰਨ ਕਰ ਸਕਦੇ ਹਾਂ, ਕਿਉਂਕਿ ਮਨੁੱਖ ਦਾ ਇੱਥੇ ਦੁਨੀਆ ਦਾ ਆਉਣ ਦਾ ਮੰਤਵ ਕੀ ਹੈ? ਪਰਮਾਤਮਾ ਦਾ ਨਾਮ ਸਿਮਰਨ ਕਰਨਾ। ਠੀਕ ਹੈ, ਤੇ ਚੰਗੇ ਕੰਮਾਂ ਵੱਲ ਧਿਆਨ ਰੱਖਦਾ ਹੈ। ਵਿਅਕਤੀ ਵਿੱਚ ਦੁੱਖਾਂ ਤੋਂ ਛੁਟਕਾਰਾ ਪਾਉਣ ਲਈ ਹਿੰਮਤ ਉਤਸ਼ਾਹ ਹੋਣਾ ਚਾਹੀਦਾ ਹੈ, ਪਰ ਜਿਹੜੇ ਵਿਅਕਤੀ ਹਰ ਵੇਲੇ ਸੁੱਖ ਭੋਗਣ ਦੇ ਆਦੀ ਹੋ ਚੁੱਕੇ ਹਨ, ਉਹਨਾਂ ਦਾ ਵਿਅਕਤੀਤਵ ਵਿਕਾਸ ਰੁੱਕ ਜਾਂਦਾ ਹੈ। ਅਜਿਹੇ ਮਨੁੱਖਾਂ ਦੀ ਜ਼ਿੰਦਗੀ ਵਿੱਚ ਖੜੋਤ ਆ ਜਾਂਦੀ ਹੈ। ਖੁਸ਼ੀਆਂ ਹੀ ਖੁਸ਼ੀਆਂ ਆਈ ਜਾਣ ਤੇ ਕਦੀ ਵੀ ਇੱਕ ਉਹਨਾਂ ਦੀ ਲਾਈਫ ਜਿਹੜੀ ਹੈ ਉਹ ਇੱਕ ਉਹਦੇ ਵਿੱਚ ਸਟੇਬਿਲਿਟੀ ਰਹਿੰਦੀ ਹੈ, ਹਨਾ, ਉਹ ਸਟੇਬਿਲਿਟੀ ਨਹੀਂ ਰਹਿੰਦੀ ਹੈਗੀ। ਠੀਕ ਹੈ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਦੁੱਖ ਵੀ ਚੀਜ਼ ਹੁੰਦੀ ਹੈ ਜੀਵਨ, ਉਹਨਾਂ ਨੂੰ ਜਿਉਣ ਦਾ ਫਿਰ ਮਜ਼ਾ ਹੀ ਨਹੀਂ ਆਉਂਦਾ। ਠੀਕ ਹੈ, ਦੈਨ ਨੈਕਸਟ ਹੈ, ਪ੍ਰਭੂ ਸਿਮਰਨ ਹੀ ਦੁੱਖਾਂ ਦਾ ਦਾਰੂ ਹੈ। ਲਿਖਣ ਲੱਗੀ ਹਾਂ, ਠੀਕ ਹੈ, ਮੈਂ ਹੁਣ ਪ੍ਰਭੂ ਸਿਮਰਨ ਹੀ ਦੁੱਖਾਂ ਦਾ ਦਾਰੂ ਹੈ। ਸੋ ਹੁਣ ਮਨੁੱਖ ਦੁਖੀ ਤਾਂ ਹੁੰਦਾ ਹੀ ਹੈ, ਪਰ ਉਸ ਦੁੱਖ ਤੋਂ ਨਿਕਲਣ ਦੇ ਹੁਣ ਕਾਰਨ, ਦੁੱਖ ਤੋਂ ਨਿਕਲਣ ਦੇ ਉਪਾਅ ਕਿਹੜੇ ਕਿਹੜੇ ਹੋ ਸਕਦੇ ਨੇ? ਪ੍ਰਭੂ ਸਿਮਰਨ, ਜੇ ਆਪਾਂ ਪਰਮਾਤਮਾ ਦੀ ਭਗਤੀ ਕਰਦੇ ਹਾਂ ਤੇ ਅਸੀਂ ਕੀ ਕਰਦੇ ਹਾਂ, ਸਾਰੇ ਦੁੱਖਾਂ ਤੋਂ ਬਾਹਰ ਆ ਸਕਦੇ ਹਾਂ। ਠੀਕ ਹੈ, ਹੋਰ ਪ੍ਰਭੂ ਸਿਮਰਨ ਦੇ ਨਾਲ ਨਾਲ ਜੇ ਅਸੀਂ ਆਪਣੇ ਵਿੱਚੋਂ ਦੀ ਹਉਮੈ ਨੂੰ, ਹੰਕਾਰ ਨੂੰ, ਸਾਡੀਆਂ ਇੱਛਾਵਾਂ ਨੂੰ ਅਸੀਂ ਖਤਮ ਕਰ ਦਿੰਦੇ ਹਾਂ ਤੇ ਫਿਰ ਅਸੀਂ ਸੁਖੀ ਹੋ ਸਕਦੇ ਹਾਂ, ਸਾਨੂੰ ਦੁੱਖਾਂ ਤੋਂ ਛੁਟਕਾਰਾ ਮਿਲ ਸਕਦਾ ਹੈ। ਠੀਕ ਹੈ, ਆਮ ਜੀਵਨ ਵਿੱਚ ਦੁੱਖਾਂ 'ਚ ਆਪਣੇ ਹੀ ਸਾਥ ਛੱਡ ਦਿੰਦੇ ਹਨ, ਦੁੱਖਾਂ ਵਿੱਚ ਜੇ ਕੋਈ ਆਸਰਾ ਹੁੰਦਾ ਹੈ ਤਾਂ ਉਹ ਕੇਵਲ ਪਰਮਾਤਮਾ ਦਾ ਨਾਮ ਹੁੰਦਾ ਹੈ। ਰੱਬ ਦੀ ਰਜ਼ਾ ਵਿੱਚ ਰਹਿਣਾ, ਉਸਦਾ ਸਿਮਰਨ ਕਰਨਾ ਤੇ ਉਸਦੇ ਪਾਣੀ ਨੂੰ ਮਿੱਠਾ ਕਰਕੇ ਮੰਨਣਾ ਦੁੱਖਾਂ ਤੋਂ ਮੁਕਤੀ ਪਾਉਣ ਦਾ ਅਹਿਮ ਸਾਧਨ ਹੈ। ਠੀਕ ਹੈ, ਸੋ ਪਰਮਾਤਮਾ ਦਾ ਨਾਮ ਜਪਣਾ ਕੀ ਹੈ? ਦੁੱਖਾਂ ਦਾ ਇਲਾਜ ਹੈ। ਕਲੀਅਰ ਹੈ? ਲਾਸਟ ਹੈ ਸਾਰੰਸ਼, ਠੀਕ ਹੈ, ਜਾਂ ਸਿੱਟਾ। ਸਿੱਟਾ ਹੁਣ ਅਸੀਂ ਅੰਤ ਵਿੱਚ ਕਹਿ ਸਕਦੇ ਹਾਂ ਕਿ ਦੁੱਖ ਸੁੱਖ ਜਿਹੜੇ ਨੇ ਉਹ ਮਨੁੱਖੀ ਜੀਵਨ ਦੇ ਦੋ ਪਹਿਲੂ ਹਨ। ਹਰ ਇੱਕ ਦੇ ਜੀਵਨ ਵਿੱਚ ਦੁੱਖ ਵੀ ਆਉਂਦਾ ਹੈ, ਸੁੱਖ ਵੀ ਆਉਂਦਾ ਹੈ, ਪਰ ਸੁੱਖ ਦੁੱਖ ਤੋਂ ਮਨੁੱਖ ਨੂੰ ਘਬਰਾਉਣਾ ਨਹੀਂ ਚਾਹੀਦਾ, ਉਹਦਾ ਹਿੰਮਤ ਦੇ ਨਾਲ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਹੈ। ਤੇ ਇਹ ਮੁਕਾਬਲਾ, ਇਹ ਸ਼ਕਤੀ ਸਾਨੂੰ ਕਿੱਥੋਂ ਮਿਲਦੀ ਹੈ? ਪਰਮਾਤਮਾ ਦਾ ਨਾਮ ਸਿਮਰਨ ਕਰਨ ਦੇ ਨਾਲ। ਠੀਕ ਹੈ, ਉਹਨੂੰ ਦੂਸਰੇ ਮਹਾਂਪੁਰਖਾਂ ਦੀ ਜੀਵਨੀ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ। ਠੀਕ ਹੈ, ਸੋ ਮਨੁੱਖ ਦੁਨਿਆਵੀ ਮੋਹ ਮਾਇਆ ਦਾ ਤਿਆਗ ਕਰਕੇ ਤੇ ਸਰਬ ਸ਼ਕਤੀਮਾਨ ਪਰਮ ਪਿਤਾ ਪਰਮੇਸ਼ਵਰ ਨੂੰ ਆਪਣੇ ਹਿਰਦੇ 'ਚ ਵਸਾ ਕੇ ਜੀਵਨ ਦੀ ਹਰ ਸਥਿਤੀ 'ਚੋਂ ਨਿਕਲ ਸਕਦਾ ਹੈ। ਠੀਕ ਹੈ, ਕਲੀਅਰ ਬੇਟਾ? ਇਹਨੂੰ ਤੁਸੀਂ ਆਪਣੀ ਕਾਪੀ ਤੇ ਲਿਖ ਲਿਓ। ਓਕੇ, ਸੋ ਸਾਡੇ 3 ਐਸੇ ਹੋ ਚੁੱਕੇ ਨੇ ਤੁਕਾਂ ਨਾਲ ਰਿਲੇਟਡ। ਕਲੀਅਰ ਹੈ? ਔਰ ਕੋਟੇਸ਼ਨਸ ਵੀ ਦੋ ਤੁਹਾਡੀ ਬੁੱਕ ਵਿੱਚ ਹੀ ਨੇ। ਠੀਕ ਹੈ, ਇੱਕ ਜਿਹੜੀ ਹੈ ਉਹ ਐਕਸਟਰਾ ਹੈ। ਠੀਕ ਹੈ, ਸੋ ਦੋ ਤਿੰਨ ਕੋਟੇਸ਼ਨ ਤੁਸੀਂ ਦੇ ਦਿਓ। ਰਾਈਟ, ਕਿਸੇ ਨੂੰ ਕੋਈ ਵੀ ਡਾਊਟ ਹੋਏ, ਕਿਸੇ ਨੇ ਕੁਛ ਪੁੱਛਣਾ ਹੋਏ ਤਾਂ ਪੁੱਛ ਲਓ। ਠੀਕ ਹੈ, ਸੋ ਕੱਲ੍ਹ ਤੁਹਾਡਾ ਟੈਸਟ ਹੈ, ਔਰ ਟੈਸਟ ਬੇਟਾ ਹਰ ਇੱਕ ਨੇ ਦੇਣਾ ਹੈ। ਠੀਕ ਹੈ, ਪ੍ਰੈਜੈਂਟ ਹਰ ਕਿਸੇ ਨੇ ਹੋਣਾ ਹੀ ਹੋਣਾ ਹੈ। ਸੋ ਟੈਸਟ ਕਿਹੜਾ ਹੈ? ਸ਼੍ਰੀ ਗੁਰੂ ਅਰਜਨ ਦੇਵ ਜੀ ਔਰ ਚੱਚਾ ਭਾਗ ਮੁਹਾਵਰੇ। ਠੀਕ ਹੈ,